ऑलराइट, तो इस रीऑर्डर ਨੂੰ ਅਗਰ ਆਪਾਂ ਸਕਿਮ ਐਂਡ ਸਕੈਨ ਕਰਕੇ ਦੇਖੀਏ, ਇੱਥੋਂ ਹੀ ਸ਼ੁਰੂ ਕਰਦੇ ਹਾਂ। ਤੇ ਇੱਥੇ ਗੱਲ ਹੋ ਰਹੀ ਹੈ ਕਾਂਗਰਸ, ਐਨਡੀਏ, डिसइन्वेस्टमेंट, इकोनॉमिक, ये पॉलिटिकल पार्टियां की गल हो रही है, ठीक है। अदरवाइज एक तरह के कॉन्ट्रडिक्शन है। ऑल दिस ऑल केड़ी चीजा ने, नॉरवुड, ये सारे कॉन्ट्रडिक्शन ने। तो बच्चे की it is clear that there is not a consensus on economic reforms, okay, all right। I think ਇਹਦੇ ਬਾਅਦ ਇਹ ਹੋਣਾ ਚਾਹੀਦਾ, otherwise the Congress would have not opposed the PSU disinvestment today, kind of like an economic reform। PSU यानी public sector units ਨੂੰ ਕਾਂਗਰਸ oppose ਨਹੀਂ ਕਰਦੀ ਇਹਨਾਂ ਦੀ disinvestment ਨੂੰ ਲੈ ਕੇ, nor would allies of ruling NDA oppose privatization। ਤੇ ਅਗਰ ਆਪਾਂ ਮੈਚਿੰਗ ਵਰਡ ਨਾ ਚਾਹੀਏ, ਐਟਲੀਸਟ ਅਪੋਜ਼ ਔਰ ਅਪੋਜ਼ ਤੇ ਤੁਹਾਨੂੰ ਦਿਖ ਰਿਹਾ। ਹਾਲਾਂਕਿ ਇਸ ਰੀਆਰਡਰ 'ਚ ਇੱਕ ਸਟਾਰਟ ਔਰ ਐਂਡ ਲੱਭਣਾ ਥੋੜਾ ਮੁਸ਼ਕਿਲ ਹੋ ਰਿਹਾ, ਬਟ ਇਹ ਦੋਨੋਂ ਚੀਜ਼ਾਂ ਤੁਹਾਨੂੰ ਐਟਲੀਸਟ ਇੱਕ ਤਰੀਕੇ ਦਾ ਪੇਅਰ ਫਾਰਮ ਕਰਨ ਨੂੰ ਹੈਲਪ ਕਰਨਗੀਆਂ। ਹੁਣ ਇਹਦੇ ਵਿੱਚ ਅਗਰ ਆਪਾਂ ਲਾਸਟ ਇਹਦੀ ਗੱਲ ਕਰੀਏ ਤੇ ਇਹ ਤੇ ਇੰਟਰੋਡਕਸ਼ਨ ਨਹੀਂ ਹੋ ਸਕਦਾ, ਇਹਨੂੰ ਆਪਾਂ ਵਿੱਚ ਨਹੀਂ ਲਾ ਸਕਦੇ, ਤੇ ਇਹਨੂੰ ਆਪਾਂ ਕੰਕਲੂਜਨ 'ਚ ਲਾ ਦਿੰਦੇ ਹਾਂ। All this would stop India from becoming the next superpower। यानी कि कांग्रेस ਦੀ opposition, NDA ਦੀ opposition, ਇਹ ਸਾਰੀ ਚੀਜ਼ਾਂ ਮਤਲਬ ਇੰਡੀਆ ਨੂੰ ਸੁਪਰ ਪਾਵਰ ਬਣਾਉਣ ਤੋਂ ਰੋਕਣ ਦੀ ਹੈ। करके देखते हैं इवैल्यूएट की स्कोर आंदा, हो सकता सही हो सकता नहीं भी हो। लेट्स हैव अ लुक। ओके, ਇਹਦੇ ਵਿੱਚ ਦੇਖੋ ਬਿਲਕੁਲ ਸਹੀ ਹੈ ਕਿ ਗੱਲ ਹੋ ਰਹੀ ਸੀ ਕਿ ਭਈਆ ਕੋਈ ਕੰਸੈਂਸਸ ਨਹੀਂ ਇਕਨੋਮਿਕ ਰਿਫਾਰਮ ਤੇ, ਤਾਂ ਹੀ ਕਾਂਗਰਸ ਨੇ ਇਹਨੂੰ ਅਪੋਜ਼ ਕੀਤਾ, ਇਹਨਾਂ ਨੇ ਵੀ ਅਪੋਜ਼ ਕੀਤਾ, ਤੇ ਆਹ ਸਾਰੀ ਚੀਜ਼ਾਂ ਮਿਲ ਕੇ ਇੰਡੀਆ ਨੂੰ ਸੁਪਰ ਪਾਵਰ ਬਣਨ ਤੋਂ ਰੋਕ ਰਹੀਆਂ ਨੇ। ਸੋ ਇੱਕ ਚੀਜ਼ ਹਮੇਸ਼ਾ ਯਾਦ ਰੱਖੋ ਕਿ ਜਦੋਂ ਤੁਸੀਂ ਰੀਆਰਡਰ ਕਰਨਾ, ਤੁਸੀਂ ਮੈਕਸ ਟੂ ਮੈਕਸ ਇਹੀ ਕੋਸ਼ਿਸ਼ ਕਰਨੀ ਆ ਕਿ ਤੁਸੀਂ ਉਹਨੂੰ ਸਕਿਮ ਐਂਡ ਸਕੈਨ ਕਰਕੇ ਐਟਲੀਸਟ ਰਿਪੀਟਡ ਵਰਡਸ ਲੱਭਣ ਦੀ ਕੋਸ਼ਿਸ਼ ਕਰੋ।